प्रशासन ने यह गल कही सी के लाश कढ़वा दें 20,000 रुपये का प्रबंध जिहड़ा परिवार करे तां परिवार माड़ा उन्हां प्रबंध कर नहीं सके पिंड दे होर सज्जणां ने कहा सी वी असीं प्रबंध कर दिंदे आं 20,000 तुसीं लाश कढ़ाओ तां गोताखोर मंगा के लाश कढ़वा दित्ती सी सज्जणां ने इकट्ठे होके 20,000 रुपया देता सी शाही जदों खबर सुणदे पए सी खबर सुणदे ही असीं आए आ असीं आ के प्रशासन कोल गल रखी वी पहली गल इदू बेशर्मी दी होर गल हो नहीं सकदी इस संसार च इदू बेशर्मी दी गल नहीं हो सकदी कि साडा नौजवान डुब गया ते लाश कढ के देण लई वी प्रशासन सानूं कहिंदा 20,000 तुसीं दिओ ਤੁਹਾਡੇ ਤੋਂ 20,000 ਪ੍ਰਸ਼ਾਸਨ ਜਿਹੜਾ ਦਮਕਜੇ ਮਾਰਦਾ ਵੱਡੇ ਵੱਡੇ ਕਿ ਉਹ ਕਰ ਦਿਆਂਗੇ ਆਹ ਕਰ ਦਿਆਂਗੇ ਬਿਨਾਂ ਗਰਦੌਰੀਆਂ ਤੋਂ ਉਹ ਇੰਨਾ ਬੇਸ਼ਰਮ ਹੋ ਗਿਆ ਕਿ ਸਾਡੇ ਨੌਜਵਾਨ ਦੀ ਜਿਹੜੀ ਐ ਨਾ ਕਰੇ ਯਾਰ ਨਹੀਂ ਮੁਰਗੀਆਂ ਦਾ ਮੁਆਵਜ਼ਾ ਦਿੰਦਾ ਆ ਜਿਹੜਾ ਬੱਕਰੀਆਂ ਦਾ ਦਿੰਦਾ ਬੱਕਰੀਆਂ ਦਾ ਮੁਆਵਜ਼ਾ ਦਿੰਦਾ ਸੀ ਸਾਡੇ ਪੁੱਤਰ ਦੀ ਲਾਸ਼ ਨਹੀਂ ਮੁਫਤ ਕੱਢ ਕੇ ਦੇ ਕੇ ਗਏ 20,000 ਰੁਪਇਆ ਲੈ ਗਏ ਤਾਂ ਜਦੋਂ ਇੰਨੀ ਗੱਲ ਕੀਤੀ ਮੇਰਾ ਖਿਆਲ 15 ਕੁ ਮਿੰਟ ਹੋਏ ਨੇ ਇਹ 20,000 ਰੁਪਇਆ ਉਹ ਮੋੜ ਗਏ ਨੇ ਜਿਹੜਾ ਲਿਆ ਸੀ ਚਲੋ ਸਾਡੇ ਵੱਲੋਂ ਡੀਸੀ ਦੇਵੇ ਕੋਈ ਦੇਵੇ ਮਰਜ਼ੀ ਦੇਵੇ ਹਾਲੋ ਜੀ ਉਹ ਤੁਹਾਡਾ ਇਹ 20,000 ਮੁੜ ਗਏ ਨੇ ਤਾਂ ਅਸੀਂ ਇਸ ਲਾਈਨ ਦੇ ਥਰੂ ਪੂਰੀ ਮਤਲਬ ਹਰ ਜਗ੍ਹਾ ਤੇ ਪ੍ਰਸ਼ਾਸਨ ਨੂੰ ਇਹ ਲਾਭ ਕਰਨੀ ਚਾਹੁੰਦੇ ਹਾਂ ਕਿ ਇਸ ਬੱਚੇ ਦਾ ਸੰਸਕਾਰ ਹੋਵੇਗਾ ਪਹਿਲਾਂ ਪਰਿਵਾਰ ਨੂੰ ਮੁਆਵਜ਼ਾ ਮਿਲੇ ਪਰਿਵਾਰ ਦੇ ਹੱਥ 'ਚ ਮੁਆਵਜ਼ੇ ਦਾ ਚੈੱਕ ਹੋਵੇਗਾ ਤੇ ਸੰਸਕਾਰ ਫਿਰ ਹੋਵੇਗਾ ਇਹ ਬੜਾ ਹੋਇਆ ਮਿੱਟੀ ਖਰਾਬ ਹੋਵੇਗੀ ਰੋਲ ਜੇ ਮਿੱਟੀ ਤਾਂ ਮਿੱਟੀ ਹੈ ਮਿੱਟੀ ਫ੍ਰਿਜ 'ਚ ਵੀ ਪਈ ਰਹੇਗੀ ਤੇ ਉਹੀ ਗੱਲ ਮਿੱਟੀ ਨੂੰ ਅਗਨ ਭੇਟ ਕਰ ਜਾਾਂਗੇ ਤੇ ਤਾਂ ਵੀ ਉਹੀ ਗੱਲ ਪਰ ਸਰਕਾਰ ਨੇ ਜਿਹੜਾ ਉਹਦਾ ਅਕਸ ਪੇਸ਼ ਕੀਤਾ ਜੋ ਉਹਨਾਂ ਨੇ ਤਜਰਬਾ ਹੈ ਸਾਡਾ ਕਿ ਇਹ ਜਿਹੜਾ ਸੰਸਕਾਰ ਤੋਂ ਪਹਿਲਾਂ ਹਾਸਲ ਕਰ ਲਿਆ ਮੁੜ ਕੇ 3 ਸਾਲ ਵੀ ਨਹੀਂ 6-6 ਸਾਲ ਟੱਕੇ ਖਾਉਂਦੇ ਨੇ ਰਿਪੋਰਟਾਂ ਤੇ ਰਿਪੋਰਟ ਰਿਪੋਰਟ ਤੇ ਰਿਪੋਰਟ ਪਟਵਾਰੀ ਦੀ ਤਹਿਸੀਲਦਾਰ ਦੀ ਥਾਣੇ ਵਾਲਿਆਂ ਦੀ ਪੋਸਟਮਾਰਟਮ ਰਿਪੋਰਟ ਖਾਦਾ ਕੀ ਸੀ ਪਿਤਾ ਕੀ ਸੀ ਕਿੰਨੇ ਦਿਨ ਪਹਿਲਾਂ ਬਿਮਾਰ ਸੀ ਕਿੱਥੇ ਕਿੱਥੇ ਉਹ ਰਿਪੋਰਟਾਂ ਮੰਗਵਾ ਕੇ ਅਗਲੇ ਦੇ ਹੱਥ ਖੜੇ ਕਰ ਦਿੰਦੇ ਨੇ ਕਿ ਸਾਨੂੰ ਕੋਈ ਮੁਆਵਜ਼ਾ ਨਹੀਂ ਚਾਹੀਦਾ ਸਰਕਾਰ ਦੀ ਸਾਡੀ ਗੱਲ ਸਕੇ ਇਹ ਹਾਲਤਾਂ ਕਰਦੇ ਨੇ ਤਾਂ ਸਾਡੇ ਕਪੂਰਥਲੇ ਦੇ ਆਗੂ ਹੈਗੇ ਨੇ ਰਾਣਾ ਜੀ ਹੈਗੇ ਨੇ ਅਵਤਾਰ ਜੀ ਹੈਗੇ ਨੇ ਸਾਡੇ ਸਾਰੇ ਆਗੂ ਖੜੇ ਹੋਏ ਨੇ ਤਾਂ ਅਸੀਂ ਇਹ ਕਰਾਂਗੇ ਪਰਿਵਾਰ ਜੇ ਸਾਡੇ ਨਾਲ ਟਿਕੇਗਾ ਨਗਰ ਦੀ ਸੰਗਤ ਜਿਹੜੀ ਸਾਨੂੰ ਸਾਥ ਦੇਵੇਗੀ ਤਾਂ ਇਹ ਵਾਅਦਾ ਕਰਨੇ ਆ ਸੰਗਤ ਨਾਲ ਕਿ ਪਰਿਵਾਰ ਨੂੰ ਸੰਸਕਾਰ ਤੋਂ ਪਹਿਲਾਂ ਕੱਲ੍ਹ ਸ਼ਾਮ ਤੋਂ ਪਹਿਲਾਂ ਸੰਸਕਾਰ ਤੋਂ ਪਹਿਲਾਂ ਮੁਆਵਜ਼ਾ ਲੈ ਕੇ ਦੇਵਾਂਗੇ ਅਸੀਂ ਇੰਨਾ ਹੀ ਕਰ ਸਕਨੇ ਆ ਗਏ ਹੋਏ ਸਾਥੀ ਨੂੰ ਮੋੜ ਨਹੀਂ ਲਿਆ ਸਕਦੇ ਉਹਦੇ ਪਰਿਵਾਰ ਦਾ ਦੁੱਖ ਜਿਹੜਾ ਵੰਡਾ ਸਕਨੇ ਆ ਉਹਦੇ 'ਚ ਸ਼ਰੀਕ ਹੋ ਸਕਨੇ ਆ ਮਾੜਾ ਕਹਿ ਸਕਨੇ ਆ ਪਰ ਉਹ ਦੁੱਖ ਉਹੀ ਪਰਿਵਾਰ ਜਾਂਦਾ ਹੈ ਉਹਦੇ ਤੋਂ ਬਾਅਦ ਜੋ ਹੰਡਾਉਣਾ ਉਹ ਪਰਿਵਾਰ ਨੇ ਹੰਡਾਉਣਾ ਹੈ ਅਸੀਂ ਇਹਨਾਂ ਨਾਲ ਕਰ ਸਕਨੇ ਆ ਤੇ ਇਹਨਾਂ ਅਸੀਂ ਖੜਾਂਗੇ ਧੰਨਵਾਦ ਇਹਨਾਂ ਦਾ ਬੁਲਾ ਦਿਓ ਹਾਂਜੀ ਕਿ 20,000 ਰੁਪਇਆ ਤੁਸੀਂ ਦਿੱਤਾ ਸੀਗਾ ਜੀ ਬੱਚੇ ਦੀ ਲਾਸ਼ ਕੱਢਣ ਵਾਸਤੇ ਤੇ ਤੁਸੀਂ ਆਪਦੇ ਕੋਲੋਂ ਦਿੱਤਾ ਤੇ ਇਹ ਜਿਹੜਾ 20,000 ਰੁਪਇਆ ਹੁਣ ਕਿਵੇਂ ਆਇਆ ਤੁਹਾਡੇ ਇਹ 20,000 ਰੁਪਇਆ ਸਾਨੂੰ ਆਪਣੇ ਤਹਿਸੀਲਦਾਰ ਸਾਹਿਬ ਨੇ ਸੱਦਿਆ ਮੈਨੂੰ ਹੁਣ ਅਸੀਂ ਘਰੇ ਬੈਠੇ ਸਾਰੇ ਜਾਣੇ ਤੇ ਉੱਥੇ ਕਹਿੰਦੇ ਆ ਗੌਰਮੈਂਟ ਵੱਲੋਂ 20,000 ਰੁਪਇਆ ਆ ਗਿਆ ਤੈਨੂੰ ਇਹਦੇ ਵਾਸਤੇ ਦੁਕੁੰਦਾ ਦਾ ਇਹ ਸਿਧਾਂਤ ਹੈ ਕਿ ਤੁਸੀਂ ਹਰ ਪੀੜਤ ਪਰਿਵਾਰ ਦੇ ਨਾਲ ਖੜਨਾ ਅੱਜ ਸਾਨੂੰ ਧਾਲੀਵਾਲ ਫੇਰ ਪੀੜਤ ਪਰਿਵਾਰ ਖੱਬਰ ਸੜਕ ਤੱਕ ਪਹੁੰਚੀ ਅਤੇ ਅਸੀਂ ਉੱਥੇ ਆਏ ਹਾਂ ਸੋ ਇਸ ਕਰਕੇ ਇੱਥੇ ਕੋਈ ਸਿਆਸਤ ਨਹੀਂ ਹੈ ਨਗਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਸਾਥ ਦਿਓ ਜੋ ਸਰਕਾਰ ਨੇ ਮੁਆਵਜ਼ਾ ਹਰ ਪੀੜਤਾਂ ਵਾਸਤੇ